ਸੋ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਕਿ ਮਾਰਚ ਦਾ ਮਹੀਨਾ ਚੱਲ ਰਿਹਾ ਯਾਨੀ ਕਿ ਟੈਕਸ ਫਾਈਲਿੰਗ ਸੀਜ਼ਨ ਤੇ ਜਿਹੜੀ ਕਿ ਬੰਦੇ ਕੈਨੇਡਾ ਨਵੇਂ ਆਏ ਹੋਣੇ ਉਹਨਾਂ ਨੇ ਇਹਨਾਂ ਤਾਂ ਜ਼ਰੂਰ ਸੁਣ ਲੈਣਾ ਕਿ ਆਪਾਂ ਟੈਕਸ ਫਾਈਲ ਕਰਦੇ ਹਾਂ ਯਾਨੀ ਕਿ ਆਪਾਂ ਇੱਕ ਅੱਧਾ ਫਾਰਮ ਆਪਣੇ ਕਾਲਜ ਤੋਂ ਲੈਂਦੇ ਹਾਂ, ਇੱਕ ਅੱਧਾ ਆਪਾਂ ਆਪਣੇ ਕੰਮ ਵਾਲੇ ਤੋਂ ਲੈਂਦੇ ਹਾਂ ਤੇ ਕੁਝ ਡਿਟੇਲਸ ਆਪਾਂ ਜਾ ਕੇ ਕਿਸੇ ਏਜੰਟ ਨੂੰ ਦੇ ਦਿੰਦੇ ਹਾਂ ਜਿਹੜੀ ਕਿ ਸਾਡਾ ਟੈਕਸ ਫਾਈਲ ਕਰ ਦਿੰਦਾ ਸਾਨੂੰ ਥੋੜ੍ਹਾ ਰਿਫੰਡ ਆ ਜਾਂਦਾ ਯਾਨੀ ਥੋੜ੍ਹੇ ਜਿਹੇ ਪੈਸੇ ਆ ਜਾਂਦੇ। ਖੈਰ ਇਹਦੇ ਵਿੱਚ ਆਪਾਂ ਪੈਸੇ ਦੇਣੇ ਨਹੀਂ ਹੁੰਦੇ, ਲੈਣੇ ਹੁੰਦੇ, ਇਸ ਕਰਕੇ ਅਸੀਂ ਕਹਿੰਦੇ ਜਿੰਨੇ ਆਏ ਨੇ ਉਨੇ ਵਧੀਆ ਹੈ, ਕੋਈ ਮਾੜੀ ਗੱਲ ਨਹੀਂ। ਲੇਕਿਨ ਅਗਰ ਆਪਾਂ ਇਹ ਚੀਜ਼ ਖਰੇ ਕਿ ਆਪਣੇ ਹੱਥੀਂ ਕਰ ਸਕਦੇ ਹਾਂ ਬਿਨਾਂ ਕਿਸੇ ਨੂੰ ਕੋਈ ਪੈਸੇ ਦਿੱਤੇ ਤਾਂ ਮੈਕਸੀਮਮ ਰਿਫੰਡ ਲੈ ਸਕਦੇ ਹਾਂ, ਤਾਂ ਵਾਈ ਨਾਟ, ਹੈ ਨਾ। ਤੇ ਮੈਂ ਵੀ ਅੱਜ ਤੱਕ ਕਾਲਜ ਟਾਈਮ ਦੇ ਦੌਰਾਨ ਕੋਈ ਜ਼ਿਆਦਾ ਧਿਆਨ ਦਿੰਦਾ ਨਹੀਂ ਸੀ, ਲੇਕਿਨ ਹੁਣ ਮੈਂ ਸੋਚਿਆ ਕਿ ਕਿਉਂ ਨਾ ਯਾਰ ਪ੍ਰੋਸੈਸ ਬਾਰੇ ਜ਼ਿਆਦਾ ਜਾਣਿਆ ਜਾਵੇ, ਜ਼ਿਆਦਾ ਤੋਂ ਜ਼ਿਆਦਾ ਟਰਾਂਸਪੇਰੈਂਸੀ ਰਹੂਗੀ, ਸਾਨੂੰ ਵਧੀਆ ਰਹੂਗਾ, ਸਾਨੂੰ ਪਤਾ ਹੋਊਗਾ ਕਿ ਕੀ ਚੱਲ ਰਿਹਾ ਪ੍ਰੋਸੈਸ ਦੇ ਵਿੱਚ, ਕਿਉਂਕਿ ਇੱਥੇ ਸਾਡਾ ਸਿਨ ਨੰਬਰ, ਸਾਡਾ CR ਅਕਾਊਂਟ, ਬਹੁਤ ਸਾਰੀ ਡਿਟੇਲਸ ਜਾਂਦੀਆਂ। ਸੋ ਅਗਰ ਅਸੀਂ ਖੁਦ ਕਰਾਂਗੇ ਤਾਂ ਬੈਟਰ ਰਹੂਗਾ, ਪਲੱਸ ਤੁਹਾਨੂੰ ਐਟਲੀਸਟ ਦਿਖਦਾ ਤੁਸੀਂ ਕਿਹੜੇ ਬੈਨੀਫਿਟ ਲਈ ਐਲੀਜੀਬਲ ਹੋ ਅਤੇ ਕਿਹੜਾ ਬੈਨੀਫਿਟ ਅਪਲਾਈ ਕੀਤਾ ਜਾ ਰਿਹਾ। ਸੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਟੈਪ ਬਾਏ ਸਟੈਪ ਦੱਸੂਗਾ ਕਿ ਤੁਸੀਂ ਕਿਵੇਂ ਫ੍ਰੀ ਦੇ ਵਿੱਚ ਘਰੇ ਬਹਿ ਕੇ ਟੈਕਸ ਫਾਈਲ ਕਰ ਸਕਦੇ ਹੋ, ਪਲੱਸ ਤੁਸੀਂ ਕਿਵੇਂ ਕਿਹੜਾ ਬੈਨੀਫਿਟ ਅਪਲਾਈ ਕਰਦੇ ਹੋ, ਕੀ ਐਕਸਪੈਂਸਿਸ ਗਿਣਾ ਸਕਦੇ ਹੋ, ਐਂਡ ਕਿਵੇਂ ਆਪਣੇ ਕਾਲਜ ਦੀ ਭਰੀ ਫੀਸ ਦੇ ਕ੍ਰੈਡਿਟਸ ਵਗੈਰਾ ਯੂਜ਼ ਕਰ ਸਕਦੇ ਹੋ। ਆਈ ਹੋਪ ਕਿ ਵੀਡੀਓ ਤੁਹਾਨੂੰ ਚੰਗੀ ਲੱਗੂ, ਅਗਰ ਚੰਗੀ ਲੱਗੇ ਤਾਂ ਕਿ ਜ਼ਰੂਰ ਸ਼ੇਅਰ ਕਰਿਓ। ਐਂਡ ਹੁਣ ਆਪਾਂ ਚੱਲਦੇ ਮੇਰੇ ਮੈਕਬੁੱਕ ਦੀ ਸਕਰੀਨ 'ਤੇ। ਆਲਰਾਈਟ, ਸੋ ਹੁਣ ਅਸੀਂ ਆ ਚੁੱਕੇ ਹਾਂ ਮੇਰੇ ਮੈਕਬੁੱਕ ਦੀ ਸਕਰੀਨ 'ਤੇ। ਐਂਡ ਸਭ ਤੋਂ ਪਹਿਲਾਂ ਮੈਂ ਜਿਹੜਾ ਕੰਮ ਕਰਨਾ ਹੈਗਾ ਉਹ ਹੈਗਾ ਇਹੀ ਕਿ ਮੈਂ ਗੂਗਲ 'ਤੇ ਜਾ ਕੇ ਸਰਚ ਕਰਨਾ ਸਿੰਪਲ ਟੈਕਸ, ਅਤੇ ਜਿਹੜਾ ਸਭ ਤੋਂ ਪਹਿਲਾਂ ਸਰਚ ਰਿਜ਼ਲਟ ਆਉਂਦਾ ਆਪਾਂ ਇੱਥੇ ਕਰ ਦਿੰਦੇ ਹਾਂ ਕਲਿੱਕ। ਐਂਡ ਆ ਸਾਡੇ ਮੋਰੇ ਜਿਹੜੀ ਵੈਬਸਾਈਟ ਇਹਦੀ ਓਪਨ ਹੋ ਚੁੱਕੀ ਆ। ਇਹ ਕਹਿੰਦੇ ਆ ਸਿੰਪਲ ਟੈਕਸ ਇਜ਼ ਨਾਓ ਵੈਲ ਸਿੰਪਲ ਟੈਕਸ, ਅਤੇ ਜਿੱਥੇ ਤੱਕ ਮੈਨੂੰ ਪਤਾ ਲੱਗਦਾ ਦੇਖ ਕੇ ਹੈਗਾ ਕਿ ਵੈਲ ਸਿੰਪਲ ਇਹਨੂੰ ਐਕਵਾਇਰ ਕਰ ਲਿਆ। ਸੋ ਇਸ ਕਰਕੇ ਬ੍ਰਾਂਡਿੰਗ ਦਿੰਦੇ ਆ ਜਿਹੜੀ ਕਿ ਪਹਿਲਾਂ ਇੱਥੇ ਨਹੀਂ ਹੁੰਦੀ ਸੀਗੀ। ਐਂਡ ਆਪਣੀ ਜਿਹੜੀ ਕੰਮ ਚੀਜ਼ ਹੈਗੀ ਉਹ ਹੈਗੀ ਹੈ ਸਟਾਰਟ ਯੂਰ 2020 ਟੈਕਸ ਰਿਟਰਨ। ਖੈਰ ਅਗਰ ਅਸੀਂ ਪੁਰਾਣੀਆਂ ਟੈਕਸ ਫਾਈਲ ਕਰਨਾ ਚਾਹਾਂਗੇ ਪੁਰਾਣੇ ਈਅਰਸ ਦੀਆਂ, ਤਾਂ ਆਪਾਂ ਉਹ ਵੀ ਕਰ ਸਕਦੇ ਹਾਂ। ਇੱਥੇ ਸਾਨੂੰ ਆਪਸ਼ਨ ਆ ਜਾਂਦਾ ਫਾਈਲ 2012 to 2019 ਰਿਟਰਨ, ਬਟ ਆਪਾਂ ਲੈਟਸ ਸੇ ਕਿ ਆਪਾਂ ਇਸੇ ਸਾਲ ਦੀ ਫਾਈਲ ਕਰਨਾ ਚਾਹੁੰਦੇ ਹਾਂ ਟੈਕਸ ਰਿਟਰਨ। ਸੋ ਅਸੀਂ ਉਸ 'ਤੇ ਕਲਿੱਕ ਕੀਤਾ ਐਂਡ ਇਹ ਕਹਿੰਦੇ ਆ ਕਿ ਕਿਆ ਤੁਸੀਂ ਇੱਥੇ ਨਿਊ ਯੂਜ਼ਰ ਹੋ ਜਾਂ ਫਿਰ ਪੁਰਾਣੇ। ਆਪਾਂ ਕਹਾਂਗੇ ਆਮ ਨਿਊ ਟੂ ਫਾਈਲਿੰਗ ਟੈਕਸਿਸ ਵਿਦ ਯੂ, ਕਾਫੀ ਸਿੰਪਲ ਹੈ। ਐਂਡ ਇੱਥੇ ਖੈਰ ਮੇਰੇ ਕੋਲ ਹੈਗਾ ਆਪਣਾ ਅਕਾਊਂਟ, ਸੋ ਮੈਂ ਇੱਥੇ ਜਾਊਂਗਾ ਲੌਗਇਨ ਇੰਸਟੈਡ, ਬਟ ਤੁਸੀਂ ਇੱਥੇ ਈਮੇਲ ਐਂਡ ਪਾਸਵਰਡ ਭਰ ਕੇ ਸਟਾਰਟ ਕਰ ਸਕਦੇ ਹੋ ਯਾਨੀ ਸਾਈਨ ਅਪ ਕਰ ਸਕਦੇ ਹੋ। ਸੋ ਅਸੀਂ ਜੀ ਕਰ ਰਹੇ ਇੱਥੇ ਲੌਗਇਨ, ਅਤੇ ਸਾਨੂੰ ਕਹਿੰਦਾ ਕਿ ਤੁਸੀਂ ਈਮੇਲ 'ਤੇ ਵੈਰੀਫਿਕੇਸ਼ਨ ਕੋਡ ਤੁਹਾਡੇ ਭੇਜਿਆ ਉਹ ਤੁਸੀਂ ਭਰੋਗੇ ਤਾਂ ਹੀ ਆਪਾਂ ਤੁਹਾਨੂੰ ਲੌਗਇਨ ਕਰਨ ਦੇਵਾਂਗੇ, ਕਿਉਂਕਿ ਮੇਰਾ ਇੱਥੇ ਇੱਕ ਐਗਜ਼ਿਸਟਿੰਗ ਅਕਾਊਂਟ ਹੈਗਾ। ਸੋ ਅਸੀਂ ਵੈਰੀਫਿਕੇਸ਼ਨ ਕੋਡ ਭਰ ਕੇ ਕਰ ਰਹੇ ਹਾਂ ਇੱਥੇ ਲੌਗਇਨ, ਐਂਡ ਇੱਥੇ ਆਪਾਂ ਕਰ ਦਾਂਗੇ ਮੇਰਾ ਨਾਮ ਸਿਲੈਕਟ। ਓਕੇ ਜੀ, ਆ ਰਹੀ ਸਾਡੀ ਰਿਟਰਨ 2020 ਦੀ। ਸੋ ਇੱਥੇ ਸਭ ਤੋਂ ਪਹਿਲਾਂ ਆਉਂਦਾ ਸਾਡੇ ਕੋਲ ਜੀ ਫਸਟ ਨੇਮ, ਲਾਸਟ ਨੇਮ ਐਂਡ ਦੈਨ ਸੋਸ਼ਲ ਇੰਸ਼ੋਰੈਂਸ ਨੰਬਰ, ਜਿਹੜਾ ਕਿ ਕਾਫੀ ਜ਼ਿਆਦਾ ਕੌਨਫੀਡੈਂਸ਼ੀਅਲ ਚੀਜ਼ ਆ, ਸੋ ਇਹ ਤਾਂ ਮੈਂ ਫੋਰ ਸ਼ੋਰ ਨਹੀਂ ਦਿਖਾ ਰਿਹਾ ਤੁਹਾਨੂੰ। ਉਸ ਤੋਂ ਬਾਅਦ ਡੇਟ ਆਫ ਬਰਥ, ਇਹ ਵੀ ਮੈਂ ਤੁਹਾਨੂੰ ਨਹੀਂ ਦਿਖਾ ਰਿਹਾ। ਐਂਡ ਦੈਨ ਪ੍ਰੈਫਰਡ ਲੈਂਗੁਏਜ ਇੰਗਲਿਸ਼ ਹੈ, ਜਿਹੜੀ ਕਿ ਤੁਸੀਂ ਵੀ ਇੰਗਲਿਸ਼ ਰੱਖੋਗੇ ਆਈ ਹੋਪ। ਐਂਡ ਫਿਰ ਕਹਿੰਦੇ ਇਸ ਦਿਸ ਰਿਟਰਨ ਫॉर ਅ ਡਿਸੀਜ਼ਡ ਪਰਸਨ, ਜਿਹੜੀ ਕਿ ਨਹੀਂ, ਕਿਉਂਕਿ ਆਪਾਂ ਲਾਈਵ ਐਂਡ ਆਪਾਂ ਆਪਣੀ ਰਿਟਰਨ ਖੁਦ ਫਾਈਲ ਕਰ ਰਹੇ ਹਾਂ। ਸੋ ਆਵੇ ਸਾਡਾ ਪਹਿਲਾ ਸੈਕਸ਼ਨ, ਜਿਹੜੀ ਕਿ ਕਾਫੀ ਪਰਸਨਲ ਇਨਫੋਰਮੇਸ਼ਨ ਜੀ ਆ। ਅਤੇ ਜਿਹੜੀ ਉਸ ਤੋਂ ਬਾਅਦ ਸਾਨੂੰ ਚੀਜ਼ ਪੁੱਛੀ ਜਾਂਦੀ ਆ ਉਹ ਆਉਂਦੀ ਆ ਕਿ ਨਿਊ ਫॉर 2020 ਦੇ ਵਿੱਚ ਤੁਹਾਡਾ ਨੈਟ ਫਾਈਲ ਐਕਸੈਸ ਕੋਡ, ਯਾਨੀ ਕਿ ਅਗਰ ਤੁਸੀਂ ਪਹਿਲਾਂ ਟੈਕਸ ਰਿਟਰਨ ਫਾਈਲ ਕਰ ਚੁੱਕੇ ਹੋ ਅਤੇ ਤੁਹਾਨੂੰ ਇੱਕ NOA ਹੁੰਦਾ, ਬੇਸਿਕਲੀ ਨੋਟਿਸ ਆਫ ਅਸੈਸਮੈਂਟ। ਉਹ ਕੋਡ ਤੁਹਾਡੀ ਟੈਕਸ ਰਿਟਰਨ ਜਦੋਂ ਅਸੈਸ ਹੋ ਜਾਂਦੀ ਆ ਉਦੋਂ ਆਇਆ ਹੁੰਦਾ, ਯਾਨੀ ਕਿ ਅਗਰ ਤੁਸੀਂ 2018 ਦੀ ਟੈਕਸ ਰਿਟਰਨ ਫਾਈਲ ਕੀਤੀ ਸੀ ਅਤੇ ਜਦੋਂ CRA ਨੂੰ ਉਹ ਇਨਫੋਰਮੇਸ਼ਨ ਮਿਲੀ, ਉਹਨਾਂ ਨੇ ਤੁਹਾਡੀ ਟੈਕਸ ਰਿਟਰਨ ਅਸੈਸ ਕੀਤੀ, ਉਹਨੇ ਤੁਹਾਨੂੰ ਇੱਕ ਕੋਡ ਦਿੱਤਾ, ਉਹ ਕੋਡ ਤੁਹਾਡੀ ਫਾਈਲ 'ਤੇ ਆਉਣਾ, ਪੁਰਾਣੀ ਫਾਈਲ 'ਤੇ, ਉਹ ਤੁਸੀਂ ਇੱਥੇ ਲਿਆ ਕੇ ਭਰ ਦੇਣਾ ਵਾ। ਐਂਡ ਦੈਨ ਇੱਥੇ ਆਉਂਦਾ ਜੀ ਕੈਨੇਡੀਅਨ ਮੇਲਿੰਗ ਐਡਰੈਸ, ਇੱਥੇ ਆਉਣਾ ਤੁਹਾਡਾ ਜੀ ਐਡਰੈਸ, ਬੇਸਿਕਲੀ ਐਡਰੈਸ ਐਂਡ ਫੋਨ ਨੰਬਰ। ਆਈ ਗੈਸ ਇਸ ਵੀਡੀਓ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਇੱਥੇ ਢੱਕੀਆਂ ਰਹਿਣਗੀਆਂ, ਬਟ ਸਾਨੂੰ ਇੱਥੇ ਅਗਲਾ ਆਪਸ਼ਨ ਆਉਂਦਾ ਹੈ ਤੁਹਾਡੀ ਪ੍ਰੋਵਿੰਸ ਦੇ ਬਾਰੇ। ਕਹਿੰਦੇ ਕਿ ਇਨ ਵਿਚ ਪ੍ਰੋਵਿੰਸ ਔਰ ਟੈਰੀਟਰੀ ਡਿਡ ਯੂ ਲਿਵ ਇਨ ਔਨ 31 December 2020, ਯਾਨੀ ਕਿ ਆਪਾਂ ਪਿਛਲਾ ਨਿਊ ਈਅਰ ਕਿੱਥੇ ਕੱਟਿਆ ਸੀ, ਓਨਟਾਰੀਓ ਦੇ ਵਿੱਚ ਹੀ ਕੱਟਿਆ ਸੀ, ਕਿਉਂਕਿ ਮੈਂ ਕਦੇ ਮੂਵ ਹੋਇਆ ਨਹੀਂ। ਐਂਡ ਫਿਰ ਕਹਿੰਦੇ ਕਿ ਤੁਹਾਡੀ ਪ੍ਰੋਵਿੰਸ ਵਗੈਰਾ ਚੇਂਜ ਹੋਈ ਹੋਵੇ 2020 ਤੁਸੀਂ ਇੱਥੇ ਉਹਦੀ ਇਨਫੋਰਮੇਸ਼ਨ ਭਰ ਸਕਦੇ ਹੋ, ਆਪਣੀ ਕਦੇ ਨਹੀਂ ਹੋਈ, ਸੋ ਅਸੀਂ ਨਹੀਂ ਭਰਾਂਗੇ। ਉਹ ਕਹਿੰਦੇ ਕਿ ਤੁਹਾਡਾ ਹੋਮ ਐਡਰੈਸ ਅਤੇ ਮੇਲਿੰਗ ਐਡਰੈਸ ਸੇਮ ਆ, ਅਤੇ ਮੇਲਿੰਗ ਐਡਰੈਸ ਹੁੰਦਾ ਜਿੱਥੇ ਕਿ ਤੁਹਾਨੂੰ ਲੈਟਰ ਐਂਡ ਆਲ ਭੇਜ ਸਕਣ, ਪੋਸਟ ਵਗੈਰਾ, ਸੋ ਆਪਣਾ ਸੇਮ। ਦੈਨ ਉਹ ਕਹਿੰਦੇ ਕਿ ਇਨ ਵਿਚ ਪ੍ਰੋਵਿੰਸ ਡੂ ਯੂ ਕਰੰਟਲੀ ਲਿਵ, ਪ੍ਰੋਵਿੰਸ ਜਾਂ ਟੈਰੀਟਰੀ, ਉਹੀ ਓਨਟਾਰੀਓ। ਸੋ ਇੱਥੇ ਆਉਂਦਾ ਕਿ ਡਿਡ ਯੂ ਬਿਕਮ ਏ ਰੈਜ਼ੀਡੈਂਟ ਆਫ ਕੈਨੇਡਾ ਫॉर ਟੈਕਸ ਪਰਪਜ਼ ਇਨ 2020, ਅਤੇ ਇਹਦਾ ਮਤਲਬ ਹੈ ਕਿ ਆਪਾਂ ਕਿਆ ਕੈਨੇਡਾ ਦੇ ਵਿੱਚ 2020 ਦੇ ਵਿੱਚ ਆਏ ਹਾਂ, ਜਿੱਥੇ ਤੱਕ ਮੇਰੀ ਅੰਡਰਸਟੈਂਡਿੰਗ ਆ। ਅਤੇ ਮੈਂ ਤਾਂ ਨਹੀਂ ਆਇਆ, ਕਿਉਂਕਿ ਮੈਂ ਪਹਿਲਾਂ ਵੀ ਆਇਆ, ਪਹਿਲਾਂ ਹੀ ਆਇਆ ਸੀਗਾ, ਦੈਨ ਮੈਂ ਪਹਿਲਾਂ ਵੀ ਟੈਕਸ ਰਿਟਰਨਸ ਫਾਈਲ ਕਰਿਆ ਸੀ। ਸੋ ਮੈਂ ਇੱਥੇ ਭਰੂੰਗਾ ਨੋ, ਅਨਲੈਸ ਮੈਂ ਕੈਨੇਡਾ 'ਚ ਐਂਟਰੀ 2020 'ਚ ਲਈ ਹੋਵੇ। ਐਂਡ ਅਗਲਾ ਸੈਕਸ਼ਨ ਆਉਂਦਾ ਯੂ ਐਂਡ ਯੂਰ ਫੈਮਿਲੀ, ਜਿਹਦੇ ਵਿੱਚ ਆਉਂਦਾ ਤੁਹਾਡਾ ਮੈਰੀਟਲ ਸਟੇਟਸ, ਜਿਹੜਾ ਕਿ ਆਪਣਾ ਹੈਗਾ ਸਿੰਗਲ। ਕਿ ਆਪਣਾ ਸਟੇਟਸ ਚੇਂਜ ਹੋਇਆ 2020 ਦੇ ਵਿੱਚ, ਆਪਾਂ ਕਹਿੰਦੇ ਨਹੀਂ। ਕਿ ਤੁਹਾਡੇ ਡਿਪੈਂਡੈਂਟਸ ਹੈਗੇ, ਆਪਾਂ ਕਹਿੰਦੇ ਨਹੀਂ।
Alright, so इस वीडियो में आगे कंटिन्यू करने तो पहले I would like to mention that this video is sponsored by Skillshare, which is an online learning community जिथे कि ਤੁਹਾਨੂੰ ਬਹੁਤ ਤਰੀਕੇ ਦੇ ਆਨਲਾਈਨ ਵੀਡੀਓ ਕੋਰਸਿਸ ਦੇਖਣ ਨੂੰ ਮਿਲ ਜਾਂਦੇ। ਇਟ ਕੁਡ ਬੀ ਫੋਟੋਗ੍ਰਾਫੀ, ਵੀਡੀਓਗ੍ਰਾਫੀ, ਮਿਊਜ਼ਿਕ, ਐਨੀਮੇਸ਼ਨ ਜਾਂ ਫਿਰ ਹੋਰ ਵੀ ਟੈਕਨੋਲੋਜੀ ਐਂਡ ਆਲ ਰਿਲੇਟਡ ਵੀਡੀਓ ਕੋਰਸਿਸ। ਤੇ ਇਹਦੇ ਵਿੱਚ ਤੁਹਾਡੇ ਮੇਰੇ ਵਰਗੇ ਪੈਸ਼ਨੇਟ ਲੋਕ ਆਸਾਨੀ ਨਾਲ ਐਨਰੋਲ ਹੋ ਸਕਦੇ ਆ, ਠੀਕ ਹੈ, ਜਿਹਦੀ ਕਿ ਐਨੂਅਲ ਸਬਸਕ੍ਰਿਪਸ਼ਨ ਹੈਗੀ ਲੈਸ ਦੈਨ $10 ਅ ਮੰਥ। ਐਂਡ ਇੱਥੇ ਜਿਹੜਾ ਮੇਰਾ ਫੇਵਰਟ ਕੋਰਸ ਹੈਗਾ ਉਹ ਹੈਗਾ ਆਈਫੋਨ ਫੋਟੋਗ੍ਰਾਫੀ ਬਾਈ ਡੀਲ ਮੈਕਮੈਨਸ। ਐਂਡ ਗੁੱਡ ਥਿੰਗ ਅਬਾਊਟ ਦਿਸ ਪਲੇਟਫਾਰਮ ਇਜ਼ ਕਿ ਤੁਹਾਨੂੰ ਇੱਥੇ ਹਮੇਸ਼ਾ ਐਕਸਪੀਰੀਅੰਸ ਲੋਕ ਦੇਖਣ ਨੂੰ ਮਿਲ ਜਾਣਗੇ ਜਿਹੜੇ ਕਿ ਤੁਹਾਨੂੰ ਸਾਹਮਣੇ ਸਿਖਾਉਣ ਵਾਲੇ ਐਕਸਪੀਰੀਅੰਸ ਨੇ। ਤੁਹਾਨੂੰ ਕਾਫੀ ਜ਼ਿਆਦਾ ਪ੍ਰੈਕਟੀਕਲ ਨੌਲੇਜ ਮਿਲਦੀ ਹੈ ਐਂਡ ਇਟ ਇਜ਼ ਫਨ ਐਂਡ ਇੰਟਰੈਕਟਿਵ ਟੂ। ਸੋ ਕਾਫੀ ਵਧੀਆ ਤੁਹਾਨੂੰ ਪਲੇਟਫਾਰਮ ਮਿਲ ਜਾਂਦਾ। ਤੇ ਇਹਦਾ ਜਿਹੜਾ ਲਿੰਕ ਆ ਤੁਹਾਨੂੰ ਤੁਹਾਡੀ ਡਿਸਕ੍ਰਿਪਸ਼ਨ ਦੇ ਦੂੰਗਾ, ਜਿੱਥੇ ਤੁਸੀਂ ਜਾ ਕੇ ਫ੍ਰੀ ਟਰਾਇਲ ਲੈ ਸਕਦੇ ਹੋ, ਫ੍ਰੀ ਪ੍ਰੀਮੀਅਮ ਟਰਾਇਲ, and enroll हो सकते हो किसी भी कोर्स ਵਿੱਚ if you wanna get enrolled. So yeah, the link is gonna be in description down below and ਆਪਾਂ ਹੁਣ ਅੱਗੇ ਵੀਡੀਓ ਅੱਗੇ ਕੰਟੀਨਿਊ ਕਰਦੇ ਹਾਂ। ਸੋ ਅਗਲਾ ਸੈਕਸ਼ਨ ਆਉਂਦਾ ਮਿਸਕ, ਜਿਹਦੇ ਵਿੱਚ ਕੀ ਆਪਾਂ ਬੇਸਿਕਲੀ ਨੋ ਹੀ ਕਰਦੇ ਜਾਣਾ ਆ, ਪਰ ਤੁਹਾਨੂੰ ਇੱਕ ਕੁਇਕ ਓਵਰਵਿਊ ਦੇ ਦੇਣਾ। ਇੱਥੇ ਕਹਿੰਦੇ ਕਿ ਕਿਆ ਤੁਸੀਂ ਇਹਦੇ ਕੋਈ ਪ੍ਰੋਪਰਟੀ ਹੋਲਡ ਕਰਦੇ ਹੋ, ਫੋਰਨ ਪ੍ਰੋਪਰਟੀ ਜਿਹਦੀ ਕਾਸਟ ਵਾਸ ਮੋਰ ਦੈਨ $1,00,000 in 2020 ਐਟ ਐਨੀ ਟਾਈਮ ਇਨ ਦ ਈਅਰ। ਅਤੇ ਭਾਜੀ ਮੇਰੇ ਪੱਲੇ ਦਾ ਕੁਛ ਨਹੀਂ ਹੈਗਾ, ਸੋ ਆਪਾਂ ਨੋ ਭਰਾਂਗੇ। ਦੈਨ ਉਹ ਕਹਿੰਦੇ ਡਿਡ ਯੂ ਡਿਸਪੋਜ਼ ਆਫ your principal residence 2020 ਇੱਥੇ ਵੀ ਆਉਣਾ ਨੂੰ। ਐਂਡ ਦੈਨ ਆਰ ਯੂ ਫਾਈਲਿੰਗ ਇਨਕਮ ਟੈਕਸ ਰਿਟਰਨ ਸੀਆਰਏ ਫॉर द ਫਸਟ ਟਾਈਮ। ਅਗਰ ਤੁਸੀਂ ਫਸਟ ਟਾਈਮ ਟੈਕਸ ਰਿਟਰਨ ਫਾਈਲ ਕਰ ਰਹੇ ਹੋ ਦੈਨ ਤੁਸੀਂ ਯੈਸ ਕਰੋਗੇ, ਬਟ ਮੈਂ ਨਹੀਂ ਕਰ ਰਿਹਾ ਕਿਉਂਕਿ ਮੈਂ ਪਹਿਲਾਂ ਵੀ ਟੈਕਸ ਰਿਟਰਨ ਫਾਈਲ ਕਰ ਚੁੱਕਾ ਹਾਂ। ਐਂਡ ਦੈਨ ਉਹ ਕਹਿੰਦੇ ਆ ਕਿ ਤੁਸੀਂ ਕੈਨੇਡੀਅਨ ਸਿਟੀਜ਼ਨ ਹੋ, ਇੱਥੇ ਨਹੀਂ। ਅਗਰ ਤੁਸੀਂ ਇੰਡੀਅਨ ਐਕਟ ਦੇ ਅੰਡਰ ਰਜਿਸਟਰਡ ਹੋ, ਇੱਥੇ ਆਉਣਾ ਨਹੀਂ। ਹੁਣ ਇੰਡੀਅਨ ਐਕਟ ਦਾ ਮਤਲਬ ਇਹ ਨਹੀਂ ਕਿ ਤੁਸੀਂ ਸਿਟੀਜ਼ਨ ਹੋ। ਆਈ ਗੈਸ ਦਿਸ ਇਜ਼ ਸਮਥਿੰਗ ਰਿਲੇਟਡ ਟੂ ਰੈਫਿਊਜੀ ਜਾਂ ਫਿਰ ਫਸਟ ਨੇਸ਼ਨ, ਆਮ ਨੋਟ ਸ਼ੋਰ, ਬਟ ਆਪਾਂ ਇੱਥੇ ਨੋ ਹੀ ਭਰਾਂਗੇ। ਆਪਾਂ ਇੱਥੇ ਲੀਗਲੀ ਆਏ, ਆਪਾਂ ਇੰਡੀਅਨ ਸਿਟੀਜ਼ਨ ਹਾਂ। ਫਿਰ ਆਉਂਦਾ ਕਿ ਕਿਆ ਤੁਹਾਨੂੰ ਜੇਲ੍ਹ ਵਗੈਰਾ ਹੋਈ ਆ ਉਹ ਤਾਂ ਫੋਰ ਸ਼ੋਰ ਨਹੀਂ ਹੋਈ। ਐਂਡ ਦੈਨ ਆਉਂਦਾ ਕਿ ਕਿਆ ਤੁਸੀਂ ਕਲਾਈਮੇਟ ਐਕਸ਼ਨ ਇਨਸੈਂਟਿਵ ਕਲੇਮ ਕਰਨਾ ਚਾਹੋਗੇ, ਆਪਾਂ ਆਉਂਦਾ ਯੈਸ। ਆਪਾਂ ਇੱਥੇ ਯੈਸ ਭਰਾਂਗੇ। ਅਗਰ ਤੁਸੀਂ ਇਹਦੀ ਇਨਫੋਰਮੇਸ਼ਨ ਚਾਹੁੰਦੇ ਉੱਥੇ ਆ ਕੇ ਕਲਿੱਕ ਕਰ ਸਕਦੇ ਹੋ, ਤੁਹਾਨੂੰ ਥੋੜ੍ਹੀ ਜਿਹੀ ਇਨਫੋਰਮੇਸ਼ਨ ਮਿਲ ਜਾਂਦੀ ਹੈ। ਆਈ ਗੈਸ ਇਹ ਬੇਸਿਕਲੀ ਕੁਛ ਪ੍ਰੋਵਿੰਸਿਸ ਦੇ ਵਿੱਚ ਹੀ ਮਿਲਦਾ, ਨਾ ਕਿ ਸਾਰੀ ਪ੍ਰੋਵਿੰਸੀ ਟੈਰੀਟਰੀਜ਼ ਦੇ ਵਿੱਚ, ਬਟ ਬਹੁਤ ਹੀ ਡਿਟੇਲ ਤੁਸੀਂ ਇੱਥੇ ਆ ਕੇ ਲੈ ਸਕਦੇ ਹੋ। ਐਂਡ ਦੈਨ ਆਉਂਦੇ ਔਨਟਾਰੀਓ ਟ੍ਰਿਲੀਅਮ ਬੈਨੀਫਿਟ, ਆਪਾਂ ਇੱਥੇ ਅਪਲਾਈ ਕਰਾਂਗੇ ਯੈਸ। ਫਿਰ ਆਉਂਦਾ ਕਿ ਆਰ ਯੂ ਰਜਿਸਟਰਡ ਫॉर ਸੀਆਰਏ ਅਕਾਊਂਟ। ਹੁਣ ਜਿਹੜੇ ਤਾਂ ਪਹਿਲੀ ਵਾਰ ਫਾਈਲ ਕਰ ਰਹੇ ਹੋ ਨੋ ਭਰੋਗੇ, ਬਟ ਮੈਂ ਯੈਸ ਭਰ ਰਿਹਾ। ਅਗਰ ਤੁਸੀਂ ਨੋ ਭਰੋਗੇ ਤਾਂ ਵੀ ਤੁਹਾਡੀ ਟੈਕਸ ਰਿਟਰਨ ਫਾਈਲ ਹੋ ਜੂਗੀ, ਅਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਈਮੇਲ ਆ ਜੂਗੀ ਸੀਆਰਏ ਵੱਲੋਂ, ਜਿੱਥੇ ਕਿ ਜਾ ਕੇ ਤੁਸੀਂ ਆਪਣਾ ਅਕਾਊਂਟ ਕ੍ਰੀਏਟ ਕਰ ਸਕਦੇ ਹੋ। ਐਂਡ ਫਿਰ ਕਹਿੰਦੇ ਕਿ ਤੁਹਾਡਾ ਔਨਲਾਈਨ ਮੇਲ ਡੂ ਯੂ ਵਾਂਟ ਰਿਸੀਵ ਇਟ, ਅਤੇ ਮੈਂ ਤਾਂ ਯੈਸ ਕੀਤਾ ਹੋਇਆ। ਐਂਡ ਦੈਨ ਉਸ ਤੋਂ ਬਾਅਦ ਆਉਂਦਾ ਜੀ ਬਿਲ ਯੋਰ ਰਿਟਰਨ। ਜਿਹੜੇ ਤਾਂ ਬੰਦੇ ਨੇ ਪਹਿਲਾਂ ਵੀ ਟੈਕਸ ਵਗੈਰਾ ਰਿਟਰਨ ਫਾਈਲ ਕਰੀ ਆ ਅਤੇ ਉਹਨਾਂ ਕੋਲ NOA ਕੋਡ ਹੈਗੇ ਆ, ਠੀਕ ਹੈ, ਨੋਟਿਸ ਆਫ ਅਸੈਸਮੈਂਟ ਯਾਨੀ ਨੈਟ ਫਾਈਲ ਐਕਸੈਸ ਕੋਡ, ਉਹ ਇੱਥੇ ਭਰ ਦੋਗੇ ਉੱਪਰ ਜਿੱਥੇ ਆਪਾਂ ਦਿੱਤਾ। ਐਂਡ ਉਸ ਤੋਂ ਬਾਅਦ ਆਟੋ ਫਿਲ ਮਾਈ ਰਿਟਰਨ 'ਚ ਜਾਓਗੇ ਤਾਂ ਇੱਥੇ ਉਹਨਾਂ ਦੇ ਸਾਰੇ T4A ਜਿੰਨੇ ਵੀ ਫਾਰਮ ਆ, ਜਿੰਨੇ ਵੀ ਡਿਟੇਲਸ ਆ ਕੰਮ ਦੀ ਜਾਂ ਫਿਰ ਜਿੰਨੇ ਪੈਸੇ ਆਏ ਹੈਗੇ, ਉਹ ਸਾਰੀ ਡਿਟੇਲ ਆ ਜਾਊਗੀ। ਐਂਡ ਆਟੋਮੈਟਿਕਲੀ ਹਰ ਚੀਜ਼ ਫਿਲਅਪ ਹੋਈ ਹੋਊਗੀ। ਅਦਰਵਾਈਜ਼ ਤੁਸੀਂ ਇੱਥੇ ਸਰਚ ਕਰ ਸਕਦੇ ਹੋ, ਜਿਵੇਂ ਕਿ ਇਹਨਾਂ ਨੇ ਆਪਸ਼ਨ ਦਿੱਤਾ T4 ਦਾ ਜਾਂ ਫਿਰ T22, ਇਹ ਸਾਰੀ ਚੀਜ਼ਾਂ ਦਾ। ਇਹ ਹੈਗਾ T2202 ਕਾਲਜ ਆਪਾਂ ਜਿਹੜੀ ਫੀਸ ਭਰਦੇ ਹਾਂ। T4 ਹੁੰਦਾ ਜਿੱਥੇ ਆਪਾਂ ਕੰਮ ਕਰਦੇ ਹਾਂ, ਅਤੇ T4A ਹੁੰਦਾ ਜਿੱਦਾਂ ਊਬਰ ਵਗੈਰਾ ਲੋਕ ਕੰਮ ਕਰਦੇ ਆ, ਜਿਹਦਾ ਟੈਕਸ ਪਹਿਲਾਂ ਨਹੀਂ ਕੱਟਦਾ, ਬਟ ਬਾਅਦ 'ਚ ਤੁਹਾਨੂੰ ਇੰਡੀਵਿਜੂਅਲ ਟੈਕਸ ਪੇ ਕਰਨਾ ਹੁੰਦਾ। ਐਂਡ ਅਗਲਾ ਜਿਹੜਾ ਆਪਸ਼ਨ ਆ ਜਾਂਦਾ ਉਹ ਹੈਗਾ ਸਾਡੇ ਕੋਲ ਔਨਟਾਰੀਓ ਟ੍ਰਿਲੀਅਮ ਬੈਨੀਫਿਟ। ਹੁਣ ਇਹ ਚੀਜ਼ਾਂ ਹੈਗੀਆਂ ਜਿਹੜੀ ਕਿ ਤੁਹਾਡਾ ਕ੍ਰੈਡਿਟ ਵਧਾਊਗੀਆਂ ਜਾਂ ਫਿਰ ਘਟਾਊਗੀਆਂ। ਇੱਥੇ ਆਉਂਦਾ ਔਨਟਾਰੀਓ ਐਨਰਜੀ ਜਾਂ ਪ੍ਰੋਪਰਟੀ ਟੈਕਸ ਕ੍ਰੈਡਿਟ, ਆਪਾਂ ਕਹਿ ਦਿੰਦੇ ਹਾਂ ਯੈਸ, ਹਾਂਜੀ। ਉਸ ਤੋਂ ਬਾਅਦ ਕਹਿ ਦਿੰਦੇ ਕਿ ਨਾਰਦਰਨ ਐਨਰਜੀ ਕ੍ਰੈਡਿਟ, ਇੱਥੇ ਆਪਣਾ ਬੇਸਿਕਲੀ ਆਉਣਾ ਨੋ। ਉਹ ਇਸ ਕਰਕੇ ਕਿਉਂਕਿ ਆਪਾਂ ਨਾਰਦਰਨ ਔਨਟਾਰੀਓ ਦੇ ਵਿੱਚ ਨਹੀਂ ਰਹਿੰਦੇ, ਯਾਨੀ ਨਾਰਦਰਨ ਔਨਟਾਰੀਓ ਯਾਨੀ ਕਿ ਇੱਥੋਂ ਕਾਫੀ ਉੱਤੇ ਹਡਸਨ ਬੇ ਵਗੈਰਾ ਆਈ ਗੈਸ। ਫਿਰ ਆਉਂਦਾ ਅਮਾਊਂਟ ਪੇਡ ਫॉर ਅ ਪ੍ਰਿੰਸੀਪਲ ਰੈਜ਼ੀਡੈਂਸ, ਜਿੱਥੇ ਤੁਸੀਂ ਰਹਿ ਚੁੱਕੇ ਹੋ। ਮੇਰੀ ਅੰਡਰਸਟੈਂਡਿੰਗ ਦੇ ਹਿਸਾਬ ਨਾਲ ਮੈਂ ਵੀਡੀਓ ਬਣਾ ਰਿਹਾ, ਬਾਕੀ ਤੁਹਾਨੂੰ ਆਪਣੀ ਰਿਸਰਚ ਖੁਦ ਕਰਨੀ ਚਾਹੀਦੀ ਆ। ਇੱਥੇ ਕਹਿੰਦੇ ਆ ਕਿ ਅਮਾਊਂਟ ਪੇਡ ਫॉर ਪ੍ਰਿੰਸੀਪਲ ਰੈਜ਼ੀਡੈਂਸ, ਪਹਿਲੀ ਗੱਲ ਟੋਟਲ ਰੈਂਟ ਪੇਡ ਫॉर ਯਰ ਪ੍ਰਿੰਸੀਪਲ ਰੈਜ਼ੀਡੈਂਸ। ਔਨ ਐਵਰੇਜ ਅਗਰ ਆਪਾਂ ਸ਼ੇਅਰਿੰਗ 'ਚ ਵੀ ਰਹਿੰਦੇ ਹਾਂ, ਆਪਾਂ ਲਗਾ ਲਓ 400 ਦੇ ਆਸ-ਪਾਸ ਤਾਂ ਰੈਂਟ ਪੇ ਕਰਦੇ ਹਾਂ। ਸੋ ਉਸ ਹਿਸਾਬ ਨਾਲ ਅਗਰ ਆਪਾਂ 12 ਨਾਲ ਮਲਟੀਪਲਾਈ ਕਰੀਏ ਤਾਂ ਇੰਨਾ ਤਾਂ ਬਣ ਹੀ ਜਾਂਦਾ। ਬਟ ਮੈਂ ਸੁਜੈਸਟ ਕਰੂੰਗਾ 5000 ਵੀ ਰੱਖੋਗੇ ਦੈਟਸ ਟੋਟਲੀ ਫਾਈਨ, ਕਿਉਂਕਿ GTA ਦੇ ਵਿੱਚ ਰੈਂਟ ਬਹੁਤ ਜ਼ਿਆਦਾ ਆ। ਫਿਰ ਆਉਂਦਾ ਟੋਟਲ ਪ੍ਰੋਪਰਟੀ ਟੈਕਸ ਪੇਡ ਬਾਈ ਯੂ ਫॉर ਯੋਰ ਬੇਸਿਕਲੀ ਪ੍ਰਿੰਸੀਪਲ ਰੈਜ਼ੀਡੈਂਸ। ਮੈਂ ਤਾਂ ਕੋਈ ਟੈਕਸ ਨਹੀਂ ਪੇ ਕੀਤਾ, ਨਾ ਹੀ ਮੈਨੂੰ ਇਹਦਾ ਕੋਈ ਆਈਡੀਆ ਪ੍ਰੋਪਰਟੀ ਟੈਕਸ ਕਿੰਨਾ ਜਾਂਦਾ, ਸੋ ਮੈਂ ਇੱਥੇ ਇੱਕ ਬਲੈਂਕ ਛੱਡ ਰਿਹਾ ਜਿਹੜੇ ਕਿ ਆਪਾਂ ਛੱਡ ਸਕਦੇ ਹਾਂ। ਫਿਰ ਆਉਂਦਾ ਹੋਮ ਐਨਰਜੀ ਕਾਸਟ ਪੇਡ ਫॉर ਯੋਰ, ਇੱਥੇ ਤੁਸੀਂ ਭਰ ਸਕਦੇ ਹੋ, ਨਹੀਂ ਵੀ ਭਰ ਸਕਦੇ, ਤੁਹਾਡੀ ਚੋਇਸ ਆ। ਬਟ ਜਿਹਨਾਂ ਦੀ ਯੂਟਿਲਿਟੀਜ਼ ਲਾਈਕ ਵਾਈਫਾਈ ਹਾਈਡਰੋ ਵਗੈਰਾ ਅਲੱਗ ਤੋਂ ਜਾਂਦੀ ਹਰ ਮਹੀਨੇ, ਉਹ ਇੱਥੇ ਭਰ ਸਕਦੇ ਆ। ਐਂਡ ਦੈਨ ਫਿਰ ਆਉਂਦਾ ਅਕੋਮੋਡੇਸ਼ਨ ਪੇਡ ਫॉर ਯਰ ਅਮਾਊਂਟ ਪੇਡ ਫॉर ਯਰ ਅਕੋਮੋਡੇਸ਼ਨ ਇਨ ਪਬਲਿਕ ਜਾਂ ਫਿਰ ਨੋਨ ਪ੍ਰੋਫਿਟ। ਇੱਥੇ ਆਪਾਂ ਕੁਛ ਨਹੀਂ ਭਰਨਾ ਕਿਉਂਕਿ ਆਪਾਂ ਕਿਸੇ ਪਬਲਿਕ ਅਕੋਮੋਡੇਸ਼ਨ 'ਚ ਨਹੀਂ ਰਹਿ ਰਹੇ, ਆਪਾਂ ਪ੍ਰਾਈਵੇਟ ਆਪਣੇ ਲਈ ਰੂਮ ਜਾਂ ਜੋ ਵੀ ਆ ਲੈਂਦੇ ਹਾਂ। ਐਂਡ ਦੈਨ ਡਿਡ ਯੂ ਰਿਸਾਈਡ ਇਨ ਸਟੂਡੈਂਟ ਰੈਜ਼ੀਡੈਂਸ, ਆਪਾਂ ਇੱਥੇ ਨੋ ਕਰ ਦੇਣਾ ਕਿਉਂਕਿ ਆਪਾਂ ਆਪਣੇ ਪ੍ਰਾਈਵੇਟ ਰੂਮਸ ਲਿੱਤੇ ਹੋ ਬਾਹਰ ਆਫਲਾਈਨ, ਆਫ ਕੈਂਪਸ ਹਾਊਸਿੰਗ 'ਚ ਰਹਿੰਦੇ ਆਪਾਂ। ਫਿਰ ਉਹ ਕਹਿੰਦੇ ਕਿ ਵੁੱਡ ਯੂ ਲਾਈਕ ਟੂ ਰਿਸੀਵ ਯੂਰ ਬੈਨੀਫਿਟਸ ਇਨ ਜੂਨ 2020,
to instead of receiving it monthly, ਜਿਹੜਾ ਕਿ ਹੁਣੇ ਸ਼ੁਰੂ ਹੋ ਜਾਊਗਾ ਇਸੇ ਸਾਲ ਦੇ ਜੁਲਾਈ ਤੋਂ। ਹੁਣ ਆਪਾਂ ਇੱਥੇ ਨੋ ਕਰ ਦਿੰਦੇ ਹਾਂ ਕਿਉਂਕਿ ਆਪਣੇ ਨੂੰ ਇੱਕੋ ਵਾਰ ਅਗਲੇ ਸਾਲ ਨਹੀਂ ਚਾਹੀਦਾ। ਐਂਡ ਇੱਥੇ ਆਉਂਦੀ ਜੀ ਸਾਡੀ ਇੰਪਲੋਇਮੈਂਟ ਇਨਕਮ T4, ਠੀਕ ਹੈ, ਜਿਹੜਾ ਕਿ ਮੋਸਟਲੀ ਲੋਕਾਂ ਨੇ T4 ਅਟੈਚ ਕਰਨਾ ਹੀ ਕਰਨਾ ਹੈ। ਹੁਣ T4 'ਚ ਹੁੰਦਾ ਇੰਪਲੋਇਰ ਨੇਮ ਜਾਂਦਾ ਆ, ਇੱਥੇ ਤੁਸੀਂ ਮੈਨੂਅਲੀ ਵੀ ਭਰ ਸਕਦੇ ਹੋ ਜਾਂ ਫਿਰ ਅਗਰ ਤੁਸੀਂ ਤੁਹਾਡਾ ਪਹਿਲਾਂ ਦਾ ਹੋ ਚੁੱਕਾ ਹੈ ਟੈਕਸ ਰਿਟਰਨ ਤੁਸੀਂ ਫਾਈਲ ਕਰ ਚੁੱਕੇ ਹੋ ਤਾਂ ਤੁਹਾਡਾ ਆਟੋਮੈਟਿਕਲੀ ਇੱਥੇ ਸਿੰਕ ਹੋ ਜਾਏਗਾ, ਅਦਰਵਾਈਜ਼ ਤੁਸੀਂ ਮੈਨੂਅਲੀ ਭਰ ਸਕਦੇ ਹੋ। ਸੋ ਤੁਹਾਡੇ ਫਾਰਮ 'ਤੇ ਸਾਰੇ ਬਾਕਸਿਸ ਭਰੇ ਹੋਗੇ, ਉੱਥੇ ਉਹਦੇ ਮੋਰੇ ਫਿਗਰਸ ਲਿਖੀਆਂ ਹੋਗੀਆਂ, ਤੁਸੀਂ ਉਹ ਸਾਰੀਆਂ ਫਿਗਰਸ ਇੱਥੇ ਭਰ ਦੇਣੀਆਂ। ਐਂਡ ਇੰਪਲੋਇਰ ਨੇਮ ਹੋਣਾ ਜਿਹੜਾ ਆਫੀਸ਼ੀਅਲ ਤੁਹਾਡੀ ਕੰਪਨੀ ਦਾ ਨਾਮ ਹੈਗਾ। ਐਂਡ ਇਹ ਜਿਹੜੀ ਹੈਗੀ RRSP ਕੰਟਰੀਬਿਊਸ਼ਨ ਡਿਡਕਸ਼ਨਸ ਵਗੈਰਾ ਆਟੋਮੈਟਿਕਲੀ ਫਿਲਡ ਆਊਟ ਹੈ, ਮੈਂ ਖੁਦ ਫਿਲ ਨਹੀਂ ਕੀਤੀਆਂ। ਅਤੇ ਇਹ ਤੁਹਾਡੇ ਕੋਲ ਤਾਂ ਹੀ ਹੋਣਗੀਆਂ ਜਦੋਂ ਤੁਸੀਂ ਕਿਸੇ ਕੰਮ ਕੀਤਾ ਹੋਊਗਾ। ਬੇਸਿਕਲੀ ਵਰਕ ਪਰਮਿਟ ਵਾਲੇ ਬੰਦੇ ਕੋਲ ਫੋਰ ਸ਼ੋਰ ਇਹ ਚੀਜ਼ਾਂ ਹੋਣ ਵਾਲੀਆਂ। ਫਿਰ ਆ ਗਿਆ ਸਾਡਾ ਕਲਾਈਮੇਟ ਐਕਸ਼ਨ ਇਨਸੈਂਟਿਵ, ਜਿਹੜਾ ਕਿ ਆਪਾਂ ਉੱਤੇ ਯੈਸ ਕੀਤਾ ਸੀ, ਕਹਿੰਦੇ ਯੂ ਆਰ ਐਲੀਜੀਬਲ ਆ, ਠੀਕ ਹੈ ਜੀ। ਅਤੇ ਆਪਾਂ ਇੱਥੇ ਭਰ ਦੇਣੇ ਸਾਡੇ ਕੋਈ ਡਿਪੈਂਡੈਂਟ ਨਹੀਂ, ਆਪਾਂ ਕਹਿ ਦਿੰਦੇ ਯੈਸ ਦਿਸ ਇਜ਼ ਕਰੈਕਟ। ਅਤੇ ਜਿਹੜੇ ਬੰਦੇ ਨਾਰਦਰਨ ਓਨਟਾਰੀਓ 'ਚ ਰਹਿੰਦੇ ਉਹਨੂੰ 10% ਐਕਸਟਰਾ ਮਿਲਦਾ ਹੁੰਦਾ ਇਸ ਕ੍ਰੈਡਿਟ ਦਾ। ਅਤੇ ਆਪਾਂ ਰੂਰਲ ਜਾਂ ਸਮੋਲ ਕਮਿਊਨਿਟੀ 'ਚ ਵੀ ਨਹੀਂ ਰਹਿੰਦੇ, ਫਿਰ ਆਪਾਂ ਇੱਥੇ ਨੋ ਭਰ ਦਿੰਦੇ ਹਾਂ। ਐਂਡ ਫਿਰ ਇਹ ਆ ਜਾਂਦੀ ਹੈ ਜੀ T4 ਹੈ, ਜਿਹੜਾ ਕਿ ਹੈਗਾ ਆਪਣੇ ਊਬਰ ਵਗੈਰਾ ਵਾਲੇ ਬੰਦਿਆਂ ਦੇ ਲਈ। ਹੁਣ ਅਗਰ ਤੁਸੀਂ ਊਬਰ, ਡੋਡੈਸ਼, ਸਕਿਪ ਦਾ ਟੀਸ਼ਰਸ ਕੁਛ ਵੀ ਚਲਾਈ ਆ, ਇੱਥੇ ਆਉਣਾ ਨੇਮ ਆਫ ਦਾ ਪੇਅਰ ਐਂਡ ਦੈਨ ਟੋਟਲ। ਅਗਰ ਤੁਹਾਨੂੰ T4 ਵਗੈਰਾ ਨਹੀਂ ਵੀ ਮਿਲ ਰਿਹਾ ਆਈ ਗੈਸ ਤੁਸੀਂ ਖੁਦ ਤੋਂ ਟੋਟਲ ਕਰਕੇ ਇੱਥੇ ਅਮਾਊਂਟ ਭਰ ਸਕਦੇ ਹੋ, ਰਫ ਐਸਟੀਮੇਟ ਜਾਂ ਫਿਰ ਐਕਚੁਅਲੀ 'ਚ ਬੈਂਕ ਸਟੇਟਮੈਂਟਸ ਚੈੱਕ ਕਰਕੇ। ਬਟ ਮੇਰਾ ਇੱਥੇ ਊਬਰ ਵਗੈਰਾ ਦਾ ਨਹੀਂ ਆ, ਮੈਂ ਇੱਕ ਕੰਪਨੀ 'ਚ ਕੰਮ ਕੀਤਾ ਸੀ ਜਿਹਦਾ T4 ਬਣਦਾ ਸੀਗਾ ਅਤੇ ਉਹੀ ਮੈਂ ਡਿਟੇਲਸ ਇੱਥੇ ਭਰੀਆਂ। ਉਹਦੇ ਸਿਰਫ ਕੈਸ਼ ਜਿੰਨਾ ਤੁਸੀਂ ਅਰਨ ਕੀਤਾ ਟੋਟਲੀ ਕੈਸ਼, ਮਤਲਬ ਐਕਚੁਅਲੀ ਬਿਲਸ ਨਹੀਂ, ਮਤਲਬ ਜਿੰਨਾ ਵੀ ਤੁਸੀਂ ਟੈਕਸ ਤੁਹਾਡਾ ਹੁਣ ਕਟਾਉਣ ਵਾਲਾ ਬਟ ਪਹਿਲਾਂ ਨਹੀਂ ਕੱਟਿਆ ਗਿਆ ਸੀ, ਉਹ ਸਾਰੀ ਅਮਾਊਂਟ ਇੱਥੇ ਭਰ ਦੇਣੀ ਹੈ। ਐਂਡ ਦੈਨ ਇੱਕ ਚੀਜ਼ ਇੰਟਰਸਟਿੰਗ ਹੈਗੀ ਹੋ ਗਿਆ ਕਿ ਕਿਆ ਤੁਸੀਂ ਇਹ ਚੀਜ਼ ਫਾਈਲ ਕਰਨਾ ਚਾਹੁੰਦੇ ਹੋ T2125। ਇਹ ਹੁੰਦੀ ਹੈ ਤਾਂ ਅਗਰ ਤੁਹਾਡੇ ਜੇ ਤੁਸੀਂ ਊਬਰ ਵਗੈਰਾ ਚਲਾਈਏ, ਮਤਲਬ ਤੁਸੀਂ ਗੱਡੀ ਯੂਜ਼ ਕੀਤੀ ਆ, ਤੁਹਾਡੇ ਉੱਤੇ ਖਰਚੇ ਹੋਏ ਆ ਫਿਊਲ ਜਾਂ ਫਿਰ ਆਇਲ ਚੇਂਜ ਜਾਂ ਫਿਰ ਜੋ ਵੀ ਹੈ ਨਾ, ਈਵਨ ਤੁਸੀਂ ਸਾਈਕਲ ਵਗੈਰਾ ਯੂਜ਼ ਕੀਤਾ ਹੋਵੇ, ਤੁਹਾਡਾ ਫੋਨ ਡੇਟਾ ਇਹ ਸਾਰਾ ਯੂਜ਼ ਹੋਇਆ, ਉਹ ਸਾਰੇ ਤੁਸੀਂ ਐਕਸਪੈਂਸਿਸ ਗਿਣਾ ਸਕਦੇ ਹੋ। ਆ ਜਾਂਦਾ ਜੀ ਸਾਡੇ ਕੋਲ ਥੱਲੇ ਬਿਜ਼ਨਸ ਪ੍ਰੋਫੈਸ਼ਨਲ ਕਮਿਸ਼ਨ ਇਨਕਮ। ਇੱਥੇ ਆਪਾਂ ਜਿਹੜੇ ਵੀ T4 ਲਗਾਇਆ ਆਪਾਂ ਉਹਦੇ ਰਿਲੇਟਡ ਸਾਰੀਆਂ ਇੱਥੇ ਡਿਟੇਲਸ ਭਰ ਸਕਦੇ ਹਾਂ ਅਤੇ ਆਪਾਂ ਇੱਥੇ ਐਕਸਪੈਂਸਿਸ ਗਿਣਾ ਸਕਦੇ ਹਾਂ। ਸੋ ਇੱਥੇ ਆਪਾਂ ਜਾਵਾਂਗੇ ਇਨਕਮ ਐਂਡ ਐਕਸਪੈਂਸਿਸ, ਇੱਥੇ ਆ ਗਈ ਜੀ ਸਾਡਾ ਟੋਟਲ ਜਿਹੜਾ ਆਪਾਂ ਕਮਾਇਆ ਸੀਗਾ। ਐਂਡ ਉਸ ਤੋਂ ਬਾਅਦ ਐਕਸਪੈਂਸਿਸ ਗਿਣਾਉਣੇ ਸ਼ੁਰੂ ਕਰ ਸਕਦਾ ਇਨਸਾਨ ਥੱਲੇ ਜਾਂਦਾ ਜਾਂਦਾ। ਐਂਡ ਇੱਥੇ ਮੈਂ ਭਰ ਦਿੰਦਾ ਜੀ ਮੈਂ ਐਕਸਪੈਂਸ ਕਿੰਨਾ ਲੱਗਾ, ਟਰੈਵਲ 'ਤੇ ਲੱਗਾ, ਫੋਨ 'ਤੇ ਲੱਗਾ, ਐਂਡ ਦੈਨ ਮੈਂ ਗੱਡੀ ਯੂਜ਼ ਕੀਤੀ ਅਤੇ ਉਹਦਾ ਲੱਗਾ। ਐਂਡ ਫਿਰ ਇਹਦਾ ਜੀ ਜੋ ਵੀ ਮੇਰੇ ਐਕਸਪੈਂਸਿਸ ਲੱਗਿਆ। ਅਤੇ ਇੱਥੇ ਆ ਗਈ ਜੀ ਮੇਰਾ ਮੋਟਰ ਵਹੀਕਲ ਐਕਸਪੈਂਸਿਸ। ਇਹ ਚੀਜ਼ ਭਰਨੀ ਮੈਂ ਜ਼ਰੂਰੀ ਸਮਝਦਾ ਊਬਰ ਵਾਲੇ ਬੰਦਿਆਂ ਲਈ, ਕਿਉਂਕਿ ਇਹਦੇ ਵਿੱਚ ਤੁਹਾਨੂੰ ਸਾਰਾ ਭਰਨ ਦਾ ਮੌਕਾ ਮਿਲਦਾ। ਅਤੇ ਮੈਂ ਇੱਥੇ ਕੀਤਾ ਜੀ ਆਈ ਨੀਡ ਟੂ ਕੈਲਕੂਲੇਟ, ਤੁਸੀਂ ਖੁਦ ਵੀ ਪਾ ਸਕਦੇ ਹੋ ਟੋਟਲ, ਲੇਕਿਨ ਕੈਲਕੂਲੇਟ ਕਰਨਾ ਇਜ਼ ਬੈਟਰ, ਕਿਉਂਕਿ ਜਿਹੜਾ ਮੈਂ ਸੋਚੀ ਬੈਠਾ ਸੀ ਉਹਦੇ ਨਾਲੋਂ ਜ਼ਿਆਦਾ ਐਕਚੁਅਲੀ ਫਾਇਦਾ ਇਹਦੇ ਵਿੱਚ ਹੀ ਆ ਅਗਰ ਉਹ ਕੈਲਕੂਲੇਟ ਕਰਨ ਸਾਡੇ ਲਈ, ਆਈ ਮੀਨ ਸੋਫਟਵੇਅਰ ਰਾਹੀਂ ਆਪਾਂ ਕੈਲਕੂਲੇਟ ਕਰੀਏ। ਸੋ ਇੱਥੇ ਅਸੀਂ ਭਰ ਦਿੰਦੇ ਗੱਡੀ ਦਾ ਮੇਕ, ਮਾਡਲ, ਗੱਡੀ ਕਿੰਨੀ ਚੱਲੀ ਆ ਸਾਲ ਦੀ, ਉਸ ਤੋਂ ਬਾਅਦ ਕੰਮ ਦੇ ਲਈ ਕਿੰਨੀ ਚੱਲੀ ਸੀ, ਉਹਦੇ ਵਿੱਚੋਂ ਫਿਰ ਪੈਟਰੋਲ ਜਾਂ ਆਇਲ ਚੇਂਜ ਕਿੰਨੇ ਦਾ ਪਿਆ, ਐਂਡ ਸਾਡਾ ਗੱਡੀ ਦਾ ਲੋਨ, ਇੰਟਰਸਟ, ਇੰਸ਼ੋਰੈਂਸ ਜੋ ਵੀ ਹੈ ਕਿੰਨੇ ਦੇ ਪੈਂਦੀ। ਬੇਸਿਕਲੀ ਟੋਟਲ ਖਰਚਾ ਸਾਰਾ ਗੱਡੀ ਨੂੰ ਲੈ ਕੇ, ਕਿਉਂਕਿ ਆਪਣਾ ਸਾਰਾ ਕੰਮ ਹੀ ਗੱਡੀ 'ਤੇ ਹੋਇਆ। ਉਹ ਆ ਜਾਂਦੀ ਹੈ ਚੀਜ਼ ਟਿਊਸ਼ਨ ਕ੍ਰੈਡਿਟ। ਹੁਣ ਟਿਊਸ਼ਨ ਕ੍ਰੈਡਿਟ ਯਾਨੀ ਕਿ ਅਗਰ ਤੁਸੀਂ ਕਾਲਜ ਅਟੈਂਡ ਕੀਤਾ ਅਤੇ ਤੁਸੀਂ ਇੰਨੀਆਂ ਫੀਸਾਂ ਭਰੀਆਂ ਉਹਦੇ ਤੁਹਾਨੂੰ ਕ੍ਰੈਡਿਟ ਮਿਲਦੇ ਆ, ਬਟ ਉਹਦਾ ਟੈਕਸ ਰਿਟਰਨ ਡਾਇਰੈਕਟਲੀ ਨਹੀਂ ਆਉਂਦਾ। ਸੋ ਮੈਂ ਦੱਸ ਦਿੱਤਾ ਕਿ ਮੈਂ 2020 ਸਟੂਡੈਂਟ ਨਹੀਂ ਸੀ, ਲੇਕਿਨ ਮੈਂ ਪਹਿਲਾਂ ਸੀ ਯੈਸ। ਐਂਡ ਦੈਨ ਉਹਦੇ 'ਚ ਮੇਰੀ ਜਿਹੜੀ ਅਨਯੂਜ਼ਡ ਹੈਗੀ ਅਮਾਊਂਟ ਇਹ ਮੈਂ ਖੁਦ ਨਹੀਂ ਚੱਕੀ, ਇਹ ਮੇਰੀ CRA ਅਤੇ ਪਹਿਲਾਂ ਜਿਹੜੀ ਡਿਪੋਜ਼ਿਟਡ ਸੀਗੀ ਆਈ ਮੀਨ ਕਲੈਕਟਡ ਸੀਗੀ ਇਨਫੋਰਮੇਸ਼ਨ ਉਹੀ ਉੱਥੋਂ ਸਿੰਕ ਹੋ ਗਿਆ ਇੱਥੇ ਆਈ ਹੈ। ਖੈਰ ਤੁਹਾਨੂੰ ਇਨਫੋਰਮੇਸ਼ਨ ਮਿਲ ਜਾਏਗੀ ਅਗਰ ਤੁਸੀਂ T4 ਆਈ ਮੀਨ T2202A ਜੋ ਵੀ ਉਹਦਾ ਨਾਮ ਉਹਦੇ ਤੁਹਾਨੂੰ ਮਿਲ ਜਾਏਗੀ ਸਾਰੀ ਇਨਫੋਰਮੇਸ਼ਨ। ਐਂਡ ਇੱਥੇ ਕਹਿ ਦਿੰਦੇ ਆ ਕਿ ਯੂ ਹੈਵ ਆਲਮੋਸਟ $18,000 ਜਿਹੜੇ ਕਿ ਆਪਾਂ ਕ੍ਰੈਡਿਟ ਯੂਜ਼ ਕਰ ਸਕਦੇ ਹਾਂ। ਕਿ ਇਹਦਾ ਤੁਹਾਨੂੰ ਫਾਇਦਾ ਰਹਿੰਦਾ ਜਿਵੇਂ ਕਿ ਹੁਣ ਤੁਹਾਡਾ T4 ਹੈ ਰਾਈਟ, ਯਾਨੀ ਤੁਹਾਨੂੰ ਪੈਸੇ ਉਸ ਵੇਲੇ ਟੈਕਸ ਨਹੀਂ ਕੱਟਿਆ ਬਟ ਹੁਣ ਟੈਕਸ ਤੁਹਾਨੂੰ ਜਮ੍ਹਾਂ ਕਰਾਉਣਾ ਪੈਣਾ ਜੇਬ 'ਚੋਂ, ਅਤੇ ਉੱਥੇ ਅਗਰ ਤੁਹਾਡੇ ਕੋਲ ਕ੍ਰੈਡਿਟ ਹੋਣ ਤਾਂ ਤੁਹਾਨੂੰ ਫਾਇਦਾ ਰਹਿ ਜਾਂਦਾ। ਐਂਡ ਐਕਸਪੈਂਸਿਸ ਜਿਹੜੇ ਆਪਾਂ ਗਿਣਾਏ ਮੋਟਰ ਵਹੀਕਲ ਐਕਸਪੈਂਸਿਸ ਉਹਦਾ ਵੀ ਫਾਇਦਾ ਰਹਿ ਜਾਂਦਾ। ਅਤੇ ਹੁਣ ਗੱਲ ਆਉਂਦੇ ਰਿਵਿਊ ਦੀ, ਇਹ ਚੀਜ਼ ਕਾਫੀ ਇੰਟਰਸਟਿੰਗ ਹੈ। ਚੈੱਕ ਐਂਡ ਆਪਟੀਮਾਈਜ਼ 'ਤੇ ਕਲਿੱਕ ਕਰਾਂਗੇ ਸਾਨੂੰ ਕਾਫੀ ਜ਼ਿਆਦਾ ਸੁਜੈਸ਼ਨਸ ਦੇ ਦਿੰਦੇ ਆ। ਐਂਡ ਇੱਥੇ ਸਾਨੂੰ ਕਹਿੰਦੇ ਸਮਰੀ ਕਿ ਆਪਾਂ ਪੈਸੇ ਲੈਣੇ ਜਾਂ ਦੇਣੇ ਕਿੰਨੇ ਆ। ਐਂਡ ਉਸ ਤੋਂ ਬਾਅਦ ਆਉਂਦਾ GST HST ਕਿੰਨਾ ਆਊਗਾ, ਓਨਟਾਰੀਓ ਟ੍ਰੇਲਿੰਗ ਬੈਨੀਫਿਟ ਕਿੰਨਾ ਆਊਗਾ, ਇਹ ਜੋ ਵੀ ਹੈਗਾ ਨਾ ਉਹ ਸਾਰਾ ਕਿੰਨਾ ਆਉਣ ਵਾਲਾ ਆ। ਐਂਡ ਉਸ ਤੋਂ ਬਾਅਦ ਸਾਨੂੰ ਆਉਂਦੇ ਡਾਕੂਮੈਂਟ ਕਿ ਆਪਾਂ ਕਿਹੜੇ ਲਗਾ ਰਹੇ ਹਾਂ। ਇਹ ਸਾਰੀ ਡਿਟੇਲਸ ਹੈਗੀਆਂ ਮੇਰੀ ਫਾਈਲ ਦੀ, ਬਟ ਤੁਹਾਡੇ ਕੋਲ ਆਈ ਡੋਂਟ ਥਿੰਕ ਇੰਨੇ ਸਾਰੀ ਇਨਫੋਰਮੇਸ਼ਨ ਹੋਣ ਵਾਲੀ ਇਫ ਯੂ ਗੋਨਾ ਬੀ ਫਸਟ ਟਾਈਮ ਯੂਜ਼ਰ। ਬਟ ਅਗਰ ਤੁਸੀਂ ਵਰਕ ਪਰਮਿਟ 'ਤੇ ਤੁਸੀਂ ਕਿੰਨੀਆਂ ਜਗ੍ਹਾ 'ਤੇ ਕੰਮ ਕਰ ਚੁੱਕੇ ਹੋ ਕਰਦੇ ਹੋ, ਐਂਡ ਦੈਨ ਤੁਹਾਡੇ ਕੋਲ ਬਹੁਤ ਸਾਰੀਆਂ ਚੀਜ਼ਾਂ ਆਮ ਸ਼ੋਰ ਹੋਣ ਵਾਲੀਆਂ ਆ।
ਤੇ ਇੱਥੇ ਫਿਰ ਆਪਾਂ ਜਾਂਦੇ ਹਾਂ ਜੀ ਸਬਮਿਟ। ਆਪਾਂ ਸਬਮਿਟ ਟੈਕਸ ਫਾਰਮ 'ਤੇ ਕਲਿੱਕ ਕਰਾਂਗੇ ਅਤੇ ਸਾਡਾ ਜਿਹੜਾ ਟੈਕਸ ਆ ਸਬਮਿਟ ਹੋ ਜਾਊਗਾ। ਅਗਰ ਤੁਸੀਂ PDF ਚਾਹੁੰਦੇ ਹੋ PDF ਵੀ ਲੈ ਸਕਦੇ ਹੋ। ਐਂਡ ਅਪਗ੍ਰੇਡ ਦੇ ਆਪਸ਼ਨ 'ਤੇ ਜਾ ਕੇ ਜਿਹੜਾ ਤੁਹਾਨੂੰ ਆਪਸ਼ਨ ਮਿਲਦਾ ਆ ਉਹ ਹੈਗਾ ਇਹ ਆਡਿਟ ਸਪੋਰਟ। ਯਾਨੀ ਕਿ ਅਗਰ ਤੁਸੀਂ ਇੱਧਰ ਦੀ ਜੋਬ 'ਤੇ ਕੰਮ ਕੀਤਾ ਜਿਹਦਾ ਪਹਿਲਾਂ ਟੈਕਸ ਨਹੀਂ ਕੱਟਦਾ ਸੀ ਬਟ ਹੁਣ ਟੈਕਸ ਘਟਾਉਣਾ ਅਤੇ ਟੈਕਸ ਘੱਟ ਕੱਟਿਆ ਜਾਵੇ, ਉਹਦੇ ਲਈ ਆਪਾਂ ਇੱਥੇ ਐਕਸਪੈਂਸਿਸ ਵਗੈਰਾ ਸ਼ੋ ਕਰ ਰਹੇ ਹਾਂ ਅਤੇ ਆਡਿਟ ਹੋਣ ਦੇ ਚਾਂਸ ਬਣਦੇ ਆ ਕਿ ਉਹ ਤੁਹਾਨੂੰ ਕਦੇ ਵੀ CRA ਦਾ ਕੰਟੈਕਟ ਤੁਹਾਨੂੰ ਕਰ ਸਕਦੀ ਹੈ ਪੁੱਛਣ ਲਈ ਕਿ ਇਹਨੇ ਐਕਸਪੈਂਸਿਸ ਕਿੱਦਾਂ ਬਣੇਗੇ ਨਾ, ਹੈ ਨਾ, ਜਾਂ ਹੋਰ ਕਿਸੇ ਚੀਜ਼ ਦੇ ਲਈ। ਇਹ ਮੇਰੀ ਅੰਡਰਸਟੈਂਡਿੰਗ ਹੈ ਅਤੇ ਮੈਂ ਆਡਿਟ ਸਪੋਰਟ ਓਬਵੀਅਸਲੀ ਲੈਣਾ ਚਾਹੂੰਗਾ ਤਾਂ ਕਿ ਕੱਲ੍ਹ ਨੂੰ ਅਗਰ CRA ਆਡਿਟ ਕਰਦੀ ਹੈ, ਮੇਰੇ ਤੋਂ ਸਾਰੀ ਡਾਕੂਮੈਂਟੇਸ਼ਨ ਮੰਗਦੇ ਆ ਅਤੇ ਮੈਨੂੰ ਗਾਈਡੈਂਸ ਮਿਲੇ ਕਿ ਮੈਂ ਕੀ ਜਮ੍ਹਾਂ ਕਰਾਉਣਾ, ਕਿੱਦਾਂ ਕਰਾਉਣਾ। ਫਿਰ ਉਸ ਤੋਂ ਬਾਅਦ ਈਮੇਲ ਸਪੋਰਟ ਤੁਹਾਨੂੰ ਪ੍ਰਾਇਰਟੀ ਮਿਲੇਗੀ। ਸੋ ਆਪਾਂ ਅਪਗ੍ਰੇਡ ਕਰਨ 'ਤੇ ਜਾਵਾਂਗੇ ਤਾਂ ਸਾਨੂੰ ਥੋੜ੍ਹੇ ਪੈਸੇ ਚਾਰਜ ਕਰੋਗੇ ਜਿਹੜੇ ਕਿ ਬਣਦੇ $34। ਐਂਡ ਇਹ ਤੁਹਾਡੀ ਚੋਇਸ, ਤੁਸੀਂ ਕਰਨਾ ਚਾਹੁੰਦੇ ਹੋ ਨਹੀਂ ਵੀ ਕਰਨਾ ਚਾਹੁੰਦੇ ਹੋ ਤਾਂ ਵੀ ਇਟਸ ਓਕੇ। ਅਗਰ ਤੁਹਾਡਾ ਇੱਦਾਂ ਦਾ ਕੋਈ ਕੰਮ ਨਹੀਂ ਬਣਦਾ, ਊਬਰ ਵਗੈਰਾ ਨਹੀਂ ਚਲਾਈ ਆ, ਸਿੰਪਲ ਕਾਲਜ ਦਾ ਫਾਰਮ ਆ ਅਤੇ T4 ਐਂਡ ਦੈਟਸ ਇਟ, ਫਿਰ ਤੁਸੀਂ ਫ੍ਰੀ 'ਚ ਫਾਈਲ ਕਰ ਦਿਓ, ਸਬਮਿਟ 'ਤੇ ਕਲਿੱਕ ਕਰੋ ਐਂਡ ਦੈਟਸ ਇਟ। ਕੋਈ ਜ਼ਰੂਰਤ ਨਹੀਂ ਹੈ ਤੁਹਾਨੂੰ ਦੇਣ ਦੀ। ਆਈ ਹੋਪ ਕਿ ਤੁਹਾਨੂੰ ਕਾਫੀ ਜ਼ਿਆਦਾ ਇੱਕ ਓਵਰਵਿਊ ਕਲੀਅਰਿਟੀ ਮਿਲ ਗਈ ਹੋਵੇ ਕਿ ਐਗਜ਼ੈਕਟਲੀ ਹੁੰਦਾ ਕੀ ਟੈਕਸ ਰਿਟਰਨ ਦੇ ਵਿੱਚ। ਐਂਡ ਅਗਰ ਤੁਹਾਨੂੰ ਚੰਗੀ ਲੱਗੀ ਹੋਏ ਜ਼ਰੂਰ ਇੱਕ ਵਾਰ ਦੁਬਾਰਾ ਤੋਂ ਵੀਡੀਓ ਦੇਖਿਆ। ਆਮ ਸ਼ੋਰ ਕਿ ਤੁਹਾਨੂੰ ਸ਼ਾਇਦ ਹੋਰ ਚੰਗੀ ਤਰੀਕੇ ਨਾਲ ਸਮਝਣ ਨੂੰ ਮਿਲੂਗਾ। ਐਂਡ ਸੋ ਕਰਦੇ ਹਾਂ ਵੀਡੀਓ ਇੱਥੇ ਐਂਡ ਮਿਲਦੇ ਫਿਰ ਆਪਾਂ ਅੱਗੇ ਕਿਸੇ ਵੀਡੀਓ 'ਚ। ਤਦ ਤੱਕ ਲਈ ਚੰਗਾ।